السلام علیکم ناظرین، میں ہوں آپ کا ہوسٹ ملک ریاض، اور آپ دیکھ رہے ہیں ملک ریاض آفیشیل. فارمنگ کی ویڈیوز آپ دیکھتے ہیں، اور آج جو میں ہے کاؤ فارمنگ جو ہے گائے بچھڑے اور اس کی جو فارمنگ ہے اس کے اوپر ویڈیوز جو ہے ڈیٹیلز آپ کو دینے لگا ہوں. اس وقت میں موجود ہوں عباس علی سال پہ، اور میرے ساتھ ہے رانا عباس صاحب جن کے نام پہ اس جگہ کا نام ہے اور یزمان کا علاقہ ہے، روہی بھی اس کو کہتے ہیں، چولستان کا علاقہ ہے. تو یہاں سے ہم جو ہے بہت زیادہ جو گوشت ہے وہ پورے پاکستان میں سپلائی ہوتا ہے، نہ صرف پاکستان میں بلکہ باہر بھی اس کو امپورٹ کیا جاتا ہے، ایکسپورٹ کیا جاتا ہے سوری. تو گوشت کی ضرورت جو ہے وہ روہی کے علاقے سے پوری ہوتی ہے، اور یہاں سے فارمنگ جو ہے بہت اچھی اس لیے ہوتی ہے کہ یہاں پہ مطلب کہ یہ جو جانور ہیں ان کو رکھنے کے لیے ایک قدرتی ماحول ہے. ساری ڈیٹیل ہم رانا صاحب سے لیں گے اور آپ کو سنوائیں گے. آپ بھی یہ فارمنگ کر سکتے ہیں اگر آپ کے پاس جگہ ہے، اور کتنا اس کے لیے وسائل چاہیے ہوتے ہیں، کتنی انویسٹمنٹ چاہیے ہوتی ہے، اور کتنا اس میں سے پروفٹ ہے، کیا احتیاط ضروری ہوتی ہیں، یہ ساری چیزیں آپ سے کے ساتھ شیئر کریں گے. السلام علیکم رانا صاحب. وعلیکم السلام. کیا حال چال ہے؟ پہلے تو یہ بتائیں. الحمدللہ دعا تھا کہ ٹھیک ہے، شکریہ. آپ یہ بتائیں گے کہ اس جگہ یہ جو عباس علی سال ہے آپ کے نام پہ، ظاہر ہے کہ آپ سب سے پہلے آپ ادھر آئے ہوئے، کتنا عرصہ ہو گیا اس جگہ پہ؟ جگہ پہ آیا میں 87 1987 میں آپ ادھر آئے تھے؟ جی ادھر میں 87 سے آیا. اچھا پہلے اور کوئی کار سے تھے کہ یا اکیلے؟ بالکل روہی سے تھے. بالکل اب تو ہر طرف ہے، وہ تو شہر بن گیا نا، آبادی بن گئی، شہر بن گیا، آبادی ہو گیا، لیال ڈال گئی. اچھا یہ جو آپ فارمنگ کرتے ہیں، یہ گائے رکھے نا، جی بچے، اے بچے رکھے نا، اے ادھر ہی نکلوائے ہیں، ادھر ہی پیدا ہوئے ہیں جا جا یا لکھے ہیں؟ پیدا بھی ہوئے ہیں تو مل بھی لیا. اچھا یہ کتنے کا لیا تھا اور کتنا ٹائم اس کو رکھنے کے بعد کتنے کا بیچتے ہیں؟ اے لیا سی آج تو 3 مہینے پہلے 30,000 دے. 30,000 روپے کا ایک ایک؟ اچھا ٹھیک ہے. اے بیچنے قربانی کے بعد لینے پال بچے پالنا لینے پالنا، اے بھی لاکھ لاکھ روپے دے ہو جائے. مطلب کہ ابھی کتنا ٹائم ہو گیا ان کو، کتنے مہینے ہو گئے رکھے ہوئے؟ 3 مہینے ہو گئے. 3 مہینے. 3 مہینے ہو گئے. اور کتنے مہینے رکھیں گے اس کو؟ 4 مہینے رکھ، 5 مہینے اور رکھیں. 4-5 مہینے یعنی کہ 6-7 مہینے، 6 مہینے 7 مہینے اس کو رکھ کے، اس کو کھلا کے، تھوڑا اس کو بڑے کر کے اس کو بیچ دیتے ہیں، اور اس طرح سے تقریباً 10,000 پر منتھ بچتا ہے. جی بالکل. ہر مہینے کا ایک اس پہ. کتنے جانور ہیں آپ کے پاس؟ جانور میرے کو اس ٹائم اتھے موقع تے کھلوتے نے جانور 7-8، باقی ادھر بھی شان بھی جنگل تھی. اچھا اور بھی ہیں؟ کوئی 50 جانور ہیں آپ کے؟ جی 50 کے ہیں. ماشاءاللہ سے 50 جانور ہیں، اس سے اچھا بچت ہو جاتی ہے. اچھا بچت سے ٹھیک ہے. اچھا حلال کام ہے. جی جی ایران کھل جائے پھر جانا. ایران کا راستہ جو کھل جائے، میں یہی بات آپ سے کر رہا تھا کہ سب سے زیادہ گوشت جو ہے وہاں ایران بھیجا جاتا ہے اور جانور وہاں پہ جاتے ہیں، تو بارڈر کھلتا ہے تو ریٹ بڑھ جاتے ہیں، ڈیمانڈ بڑھ جاتی ہے. ایران کھل جائے پھر 80-50 کا، کوئی بھی 80-90 کا. اچھا اتنا فرق پڑ جائے، اتنا فرق پڑنا. جا ایک اور چیز، ان کا جو دودھ ہے اس کا ریٹ آج کل کیا ہے؟ آج کل دودھ کا ریٹ ہے تقریباً 125-30 روپے کلو دے. 125-30 روپے کلو یہاں سے لے کے جاتے ہیں؟ جی. شہر میں 200 روپے کلو بیچتے ہیں؟ جی جی. کوئی پانی پا کے، پانی پا کے، بالکل بالکل ایسے ہی پانی ڈال کے. میں کاروبار بھی کیتا نا. اچھا میں خرچ نہ رہا، پھر میں تھوڑے پانی پانے تھے. اچھا یہ آپ خاص کوئی نسل رکھتے ہیں یا جو بھی آ جائے؟ نہیں نسل نسل. کون سی نسل آئی ہے آپ کے پاس؟ میرے کو ایسے کراس ہے، وہ خاص چولستانی دیسی ہے. وہ آپ دکھائیں گے ہمیں کون سی چولستان دیسی ہے اور اس کی خاص بات کیا ہوتی ہے؟ کئی کراس پسند کر دیں لیکن میں کراس پسند نہیں کرنا، لیا لیا. یہ آپ بتائیں گے یہ جو ہے کون سی نسل ہے؟ چولستانی. چولستانی نسل ہے. کتنا دودھ دیتی ہے یہ دودھ؟ جانا یہ ہوں تو دودھ نہ ٹھیک ہے نا. ہاں 9 کلو ایک ٹائم ایک ٹائم 9 کلو 9 کلو صبح 9 کلو شام کو؟ نہ شام کو کٹ ہونا، صبح 9 کلو چاہیے. اچھا سات ہونا سات. اچھا مطلب تو 16 کلو 16 کلو ایک دن میں. یہ بھی ادھر کٹ ہونا، تھوڑا کٹ. اچھا ٹھیک ہے. خاص طور پہ کھلاتے کیا ہے، خرچہ کیا ہے؟ خرچہ تو یہ خرچہ بتائیے تو بہت بڑھ جائے، لیکن میں خوراک دینا پوری پوری 2 کلو بنڈا. ہاں
ਚਾਰਾ ਪੱਠੇ ਠੀਕ ਹੈ ਬਾਕੀ ਨਹੀਂ ਜਿਹੜੇ ਆਮ ਪਾਣੇ 20 ਕਿਲੋ ਵੰਡਾ ਪਾਉਣਾ ਉਹਨੇ ਇੱਕ ਵੀ ਇੱਟਾਂ ਪਾਉਣੀਆਂ ਟੁਕੜੇ ਸੁੱਕੇ ਟੁਕੜੇ ਸਾਫ਼ ਸੁਥਰੇ ਟੁਕੜੇ ਲਾ ਕੇ ਰੋਟੀ ਸੁੱਕੀਆਂ ਅੱਛਾ ਪਾਣੀਆਂ ਨੇ ਅੱਛਾ ਜਾ ਬਾਕੀ ਛੋੜ ਦਿੰਦੇ ਹੈ ਖੁੱਲ੍ਹਾ ਛੋੜ ਦਿੰਦੇ ਜਾਂ ਨਿਕਲ ਜਾਂਦੇ ਹਾਂ ਖੁਦ ਹੀ ਚੱਲ ਕੇ ਆ ਜਾਂਦੀ ਹੈ ਨਹੀਂ ਆਪ ਜਾਣਾ ਨਾਲ ਖੁਦ ਆਪ ਵੀ ਆ ਜਾਂਦੀਆਂ ਨੇ ਨਾਲ ਆਪ ਜਾਣਾ ਪਹਿਲਾਂ ਵੀ ਕਿੱਥੇ ਕੋਈ ਹਾਲਾਤ ਇਸ ਤਰ੍ਹਾਂ ਦੇ ਜਾ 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 ਹੁਣ ਸਾਰੇ ਪੱਲੇ ਮਾਰਦੇ ਬੈਠੇ ਨੇ ਫੜਕ ਬੰਨ ਲੈਂਦੇ ਨੇ ਅੰਗਲ ਦੇ ਵਿੱਚ ਵੀ ਅੱਛਾ ਸਹੀ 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 ਤੋ ਇਹ ਜੋ ਨਏ ਲੋਕ ਸ਼ੁਰੂ ਕਰਨਾ ਚਾਹਤੇ ਹੈਂ ਅਗਰ ਕੋਈ ਕਿਸੀ ਕੇ ਪਾਸ ਹੈ ਕੋਈ ਕਹਤਾ ਹੈ ਕਿ ਮੈਂ ਇਹ ਕਾਰੋਬਾਰ ਸ਼ੁਰੂ ਕਰੋ ਐਜ਼ ਅ ਕਾਰੋਬਾਰ ਯਾ ਘਰ ਮੇ ਰੱਖੋ ਤੋ ਉਸਕੇ ਲਈ ਆਪ ਕੌਨ ਸੀ ਨਸਲ ਕਹਤੇ ਹੈ ਕਿ ਵੋ ਰੱਖੇ ਤੋ ਉਸਕੇ ਲਈ ਫਾਇਦਾ ਬੰਦ ਹੈ ਦੁੱਧ ਹਾਸਲ ਕਰ ਸਕੇ ਗੋਸ਼ਤ ਯਾਨੀ ਕਿ ਅਸਲ ਬਾਤ ਤੋ ਇਹ ਹੈ ਕਿ ਜ਼ਿਆਦਾ ਪੈਸੇ ਬਚੇ ਕਮਾਈ ਜ਼ਿਆਦਾ ਹੋ ਖਰਚਾ ਕਮ ਹੋ ਤੋ ਕੌਨ ਸੀ ਨਸਲ ਆਪਕੇ ਲਈ ਕਹਤੇ ਹੈ ਕਿ ਬਿਹਤਰੀਨ ਹੈ ਅੱਛੀ ਬਿਹਤਰੀਨ ਤਾਂ ਜਿਹੜੇ ਦੱਸਦੇ ਪੈਰ ਜਿਹੜੇ ਆਏ ਨਾ ਆਪਣੀਆਂ ਡੈਰੀ ਫਾਰਮ ਡੈਰੀ ਫਾਰਮ ਫਰੀਜ਼ਨ ਅੱਛਾ ਉਹਦੀ ਰੱਖਦਾ ਜਿਗਰੀ ਵਾਲਾ ਬੰਦਾ ਆਮ ਬੰਦਾ ਨਹੀਂ ਰੱਖਦਾ ਅੱਛਾ ਜੇ ਤੈਨੂੰ ਹਿਸਾਬ ਬਣਾ ਲੈਣਾ ਜੇ ਖਰਚਾ ਵੱਧ ਕੋਈ ਅਰਾਈ ਹੋਵੇ ਤੇ ਕੈਲਕੂਲੇਟਰ ਮਾਰ ਲਵੇ ਉਹ ਅਟੈਕ ਹੋ ਜਾਂਦਾ ਅੱਛਾ ਦੁੱਧ ਚੋਆ ਚੋਆ ਜੀ ਦਾਲ ਦੇਦਾ ਲਗਾ ਦੇ ਜਗਾ ਇਹਨੂੰ ਖਾਂਦੀ ਆ ਜਾ ਜਾ ਮੇਰਾ ਕੋਈ ਬਚੀੜੀ ਕੌਮ ਹੈ ਕਮਾ ਚਲੋ ਬਈ ਕਮੇਟੀ ਸਾਈ ਦੁੱਧ ਦੁੱਧ ਨਹੀਂ ਬਰਾਬਰ ਦੇਣਾ ਪਿਆ ਅੱਛਾ ਬਰਾਬਰ ਚ ਆ ਜਾਣਾ ਅੱਛਾ ਜਾ ਸਹੀ ਸਾਲ ਮੇ ਜੋ ਉਸਕਾ ਬੱਚਾ ਵੋ ਬਛੜਾ ਬਹੁਤ ਬੜਾ ਹੋਗਾ ਉਸਕਾ ਵਹੀ ਇਕੱਠੇ ਇੱਕ ਸਾਥ ਪ੍ਰੋਫਿਟ ਦੇ ਜਾ ਜਾ ਅੱਛਾ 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 ਸਹੀ ਇਸ ਕੇ ਲਈ ਦੇਸੀ ਮੁਰਗੀਆਂ ਵੀ ਰੱਖੀ ਹੋਈ ਹੈ ਆ ਇਹ ਜੀ ਦੇਸੀ ਮੁਰਗੀਆਂ ਹੈ ਜੇ ਰਾਣਾ ਸਾਹਿਬ ਨੇ ਰੱਖੀ ਹੋਈ ਹੈ ਸ਼ਹਿਰ ਕੀ ਨਿਸਬਤ ਦਿਹਾਤ ਮੈਂ ਯਹਾਂ ਐਸੇ ਮਾਹੌਲ ਮੇ ਰਹਿਣਾ ਕਿਉਂ ਪਸੰਦ ਕਰਤਾ ਹੈ ਕਿਆ ਫਰਕ ਹੈ ਕੈਸਾ ਲੱਗਤਾ ਹੈ ਦੇਖੋ ਤੁਸੀਂ ਸ਼ਹਿਰ ਜਾਂਦੇ ਨਾ ਦਿਹਾਤਾਂ ਨੂੰ ਚੋ ਸਾਡੇ ਵੱਡੇ ਜੇ ਤੁਸੀਂ ਗਏ ਦਿਹਾਤਾਂ ਨੂੰ ਗਏ ਹੋ ਲੇਕਿਨ ਤੁਹਾਡਾ ਮਾਹੌਲ ਬਣ ਗਿਆ ਸਾਫ਼ ਸੁਥਰੀ ਜਗ੍ਹਾ ਰਵੇ ਸਾਨੂੰ ਉੱਥੇ ਜਾ ਕੇ ਨਾ ਉਹ ਸਾਰੇ ਸਰਾਕੀ ਮਾਲਾ ਕਹਿੰਦੇ ਗੋਡੂ ਪੈ ਗਿਆ ਅੱਛਾ ਅੱਛਾ ਸਾਨੂੰ ਜਾ ਕੇ ਨਾ ਹਰ ਪਿਸ਼ਾਬ ਕਰਨਾ ਵੀ ਤੰਗ ਜਾਂ ਕਿਤੇ ਪਿਸ਼ਾਬ ਕਰੀਏ ਇਹ ਜਿੱਥੇ ਉਹਨਾਂ ਝਾੜੀ ਕੋਲ ਬਹਿ ਰਹੇ ਇਹ ਗੱਲ ਕਰਨ ਦੀ ਅੱਛਾ ਇਹ ਸਾਨੂੰ ਮਾਹੌਲ ਚੰਗਾ ਲੱਗਦਾ ਸੁਥਰਾ ਲੱਗਦਾ ਸਾਫ਼ ਕਿਉਂ ਇਸੇ ਬਾਰੇ ਬਹਿ ਗਏ ਸਾਫ਼ ਸੁਥਰੀ ਹਵਾ ਹੈ ਖੁੱਲਾ ਮਾਹੌਲ ਹੈ ਜਾਂ ਮੈਂ ਮੇਰਾ ਕਮਰਾ ਬਣਿਆ ਨਾ ਇਕੱਠਾ ਨਾ ਸਾਰਾ ਹੀ ਠੀਕ ਹੈ ਅੱਜ ਸੋਹਣਾ ਮਾਲੇ 'ਚ ਬਣਨਾ ਮੈਂ ਠੀਕ ਹੈ ਹੋਰ ਕਮਰੇ ਨਹੀਂ ਹੋਣਾ ਮੈਂ ਜਾ ਕੇ ਠੀਕ ਹੈ ਠੀਕ ਹੈ ਨਾ ਜੇ ਆਪਾਂ ਆਪਣਾ ਮਾਹੌਲ ਬਣਿਆ ਅਸੀਂ ਹੱਥ ਅਜਾ ਅਸੀਂ ਆਏ ਰਹੇ ਦੋਵੇਂ ਇਕੱਠੇ ਹੋਏ ਮਾਰ ਕੋਲ ਆਏ ਹਾਂ ਥੱਲੇ ਬਹਿਣਾ ਸੀ ਸਾਫ ਜਗ੍ਹਾ ਉੱਠਣੇ ਵੇਲੇ ਹੱਥ ਮਾਰੇ ਰੇਤ ਕਮਰੇ ਚਮੜਦੀ ਨਹੀਂ ਅੱਛਾ ਇਸ ਵਾਲੇ ਮਾਹੌਲ ਸਾਨੂੰ ਪਸੰਦ ਰਹਿੰਦਾ ਹੈ ਇਧਰ ਸੇ ਸ਼ਹਿਰ ਕਿਤਨਾ ਦੂਰ ਹੈ 20 ਕਿਲੋਮੀਟਰ ਤਕਰੀਬਨ ਅੱਛਾ ਤੇ 25 ਕਿਲੋਮੀਟਰ ਹੋਣਾ 25 ਕਿਲੋਮੀਟਰ ਜਾ ਡੇਰਾ ਬੱਖਾ ਜੋ ਹੈ ਉਹ ਵੀ ਕਾਫੀ ਦੂਰ ਹੈ 8-9 ਕਿਲੋਮੀਟਰ 8-9 ਕਿਲੋਮੀਟਰ ਜੀ ਆਤੇ ਜਾਤੇ ਕੈਸੇ ਹੈ ਆਤੇ ਜਾਤੇ ਪਹਿਲੇ ਆਪਣਾ ਪੈਦਲ ਫਿਰ ਸਾਈਕਲ ਆ ਗਏ ਹੁਣ ਮੋਟਰਸਾਈਕਲ ਤੇ ਅੱਛਾ ਅਭੀ ਵੀ ਪੈਦਲ ਜਾਏ ਤਾਂ ਆਪ ਜਾ ਸਕਤੇ ਹੈ ਇਤਨੇ ਫਿਟ ਹੈ ਇਸ ਟਾਈਮ ਜਦੋਂ ਜਾ ਸਕਦੇ ਹੈ ਕਿਤਨੀ ਉਮਰ ਹੈ ਆਪਕੀ 56 ਸਾਲ ਸਾਰੀ ਉਮਰ ਆ ਗਈ ਮਾਸ਼ਾਅੱਲਾ ਇਸ ਉਮਰ ਵਿੱਚ ਇਹ ਦੇਸੀ ਇਹ ਘੀ ਦੁੱਧ ਜੇ ਖੁਦ ਇਸਤੇਮਾਲ ਕਰਤੇ ਹੈ ਬਿਲਕੁਲ ਕਰਦੇ ਹਾਂ ਔਰ ਫਿਟ ਰੱਖਾ ਹੋਇਆ ਹੈ ਆਪਣਾ ਮੇਰਾ ਸਟੱਡ ਪਿਆ ਡਾਟਾ ਰੋਕਿਆ ਲੱਸੀ ਨਹੀਂ ਪੀਣੀ ਅੱਛਾ ਮੈਂ ਲੱਸੀ ਨਾ ਪੀਵਾਂ 3-4 ਦਿਨ ਬਾਅਦ ਲੱਸੀ ਨਾ ਪੀਵਾਂ ਹਾਂ ਤੇ ਮਲੂਮ ਲਾ ਕੇ ਮੈਨੂੰ ਭੁੱਖ ਲੱਗਦੀ ਨਹੀਂ ਫਿਰ ਲੱਸੀ ਲੈ ਕੇ ਰੋਟੀ ਖਾਣਾ ਦੁੱਧ ਰੋਟੀ ਖਾਈ ਦੀ ਹੈ ਅੱਛਾ ਲੱਸੀ ਨਾ ਰੋਟੀ ਖਾਣੀ ਤੇ ਨਾ ਰੋਟੀ ਖਾਣੀ ਸਹੀ ਠੀਕ ਹੈ ਠੀਕ ਹੈ ਜੀ ਇਹ ਆਪਕੋ ਫਾਰਮਿੰਗ ਕੇ ਬਾਰੇ ਮੇ ਬਤਾ ਰਹੇ ਥੇ ਔਰ ਇਧਰ ਕੀ ਜੋ ਚੋਲਿਸਤਾਨ ਕੀ ਜੋ ਲਾਈਫ ਹੈ ਉਸਕੇ ਬਾਰੇ ਮੇ ਬਤਾ ਰਹੇ ਥੇ ਫਿਰ ਹਮ ਨੈਕਸਟ ਕਿਸੀ ਦਿਨ ਆਪਕੋ ਮਜ਼ੀਦ ਜੋ ਹੈ ਲੱਸੀ ਕੇ ਸਾਥ ਨਾਸ਼ਤੇ ਕੇ ਸਾਥ ਔਰ ਪੂਰਾ ਦਿਨ ਜੋ ਹੈ ਕੈਸਾ ਗੁਜ਼ਰਤਾ ਹੈ ਚੋਲਿਸਤਾਨ ਕਾ ਇਹ ਵੀ ਵੀਡੀਓਜ਼ ਆਪਕੇ ਸਾਥ ਸ਼ੇਅਰ ਕਰਾਂਗੇ ਆਪਨੇ ਹਮਾਰਾ ਚੈਨਲ ਜੋ ਹੈ ਵੋ ਦੇਖਤੇ ਰਹਿਣਾ ਹੈ ਔਰ ਇਨ ਜੋ ਨਸਲ ਰਾਣਾ ਸਾਹਿਬ ਨੇ ਬਤਾਈ ਹੈ ਇਨਮੇ ਸੇ ਕੋਈ ਵੀ ਨਸਲ ਕਿਸੀ ਕੇ ਪਾਸ ਹੈ ਉਸਕੇ ਬਾਰੇ ਮੇ ਕੋਈ ਮਾਲੂਮਾਤ ਲੈਣਾ ਚਾਹਤਾ ਹੈ ਤੋ ਵੋ ਵੀ ਹਮੇ ਕਮੈਂਟ ਕਰ ਸਕਤਾ ਹੈ ਹਮ ਉਨਕੋ ਉਸਕਾ ਜਵਾਬ ਦੇਂਗੇ ਔਰ ਇੱਕ ਚੀਜ਼ ਔਰ ਇਸਮੇ ਐਡ ਕਰ ਲੋ ਕਿ ਅਭੀ ਜੈਸਾ ਸਰਦੀਆਂ ਹੈ ਇਨਕੋ ਕੋਈ ਗਰਮ ਚੀਜ਼ ਕੁਛ ਖਿਲਾਤੇ ਹੈ ਜਾਂ ਵੈਸੇ ਹੀ ਨਾਰਮਲ ਨਹੀਂ ਗੁੜ ਦਿੰਦੇ ਆ ਗੁੜ ਜਿਹੜਾ ਬੰਦਾ ਆ ਗਿਆ ਨਾ ਆਪਣਾ 51 ਨਾਲ ਦਾ 52 ਨਾਲ ਆ ਗਿਆ ਡਾ ਮੁਰਗੇ ਨੂੰ ਉਹ ਖਾਣਾ ਜਿਹਨੂੰ ਖਵਾ ਰਹੇ ਨੇ ਉਹ ਹਰ ਚੀਜ਼ ਗਰਮ ਹੈ ਅੱਛਾ ਜਾਂ ਬਹੁਤ ਗਰਮ ਹੈ ਅੱਛਾ ਕਿਸੇ ਕੇ ਪਾਸ ਇਹ ਹੈ ਫਾਰਮਿੰਗ ਹੈ ਤਾਂ ਉਹ ਉਸਕੋ ਜੋ ਹੈ ਵੰਡਾ ਉਹ ਖਿਲਾ ਸਕਤੇ ਹੈ ਔਰ ਉਸਕੋ ਦੁੱਧ ਵੀ ਜ਼ਿਆਦਾ ਹਾਸਿਲ ਕਰ ਸਕਤੇ ਹੈ ਕੋਈ ਸਵਾਲ ਹੋਂਗੇ ਤਾਂ ਸਵਾਲੋਂ ਕੇ ਜਵਾਬ ਦੇਂਗੇ ਕੋਈ ਮਜ਼ੀਦ ਜੋ ਇਸਕੇ ਬਾਰੇ ਮੇਂ ਜਾਨਣਾ ਚਾਹੇਗਾ ਤਾਂ ਜੋ ਸਵਾਲ ਹੋਂਗੇ ਉਸਕੇ ਜਵਾਬ ਹਮ ਦੇਂਗੇ ਆਪਨੇ ਵੀਡੀਓ ਕੋ ਲਾਈਕ ਕਰਨਾ ਹੈ ਚੈਨਲ ਕੋ ਸਬਸਕ੍ਰਾਈਬ ਕਰਨਾ ਹੈ ਔਰ ਕਮੈਂਟ ਕਰਨਾ ਹੈ ਔਰ ਨੈਕਸਟ ਵੀਡੀਓ ਤੱਕ ਕੇ ਹਮਾਰੇ ਸਾਥ ਰਹਿਣਾ ਹੈ ਜਜ਼ਾਕ ਅੱਲਾਹ ਖੈਰ